ना को साथी ना को बेली, वाट हमारी खरी उदीणी, खने ओ तिखी पोत पईणी, उसी ऊपर है मार्ग मेरा, उसी ऊपर है मार्ग मेरा। एक फरीदा पंथ समार सवेरा कर कृपा प्रभ साध संग सारे ਲਗੀਆਂ ਵਾਲੇ ਦੇ ਪਿਆਰ ਵਿੱਚ ਗੱਜ ਕੇ ਆਖੋ ਸਤਨਾਮ। ਜਿਨ੍ਹਾਂ ਨਹੀਂ ਹਾਜ਼ਰੀ ਲਾਈ ਰਸਨਾ ਵੀ ਪਵਿੱਤਰ ਕਰੋ ਅਤੇ ਅਸੀਸ ਰੂਪੀ ਹਾਜ਼ਰੀ ਲਾਓ, ਅਸੀਸ ਰੂਪੀ ਗੱਜ ਕੇ ਆਖੋ ਸਤਨਾਮ। ਇੱਕ ਲਾਸਾਂ ਨੇ ਬਾਬੇ ਨਾਨਕ ਦੇ ਘਰ ਦੀਆਂ, ਜਿਵੇਂ ਦੁਨਿਆਵੀ ਸਕੂਲ ਵਿੱਚ ਪਹਿਲੀ ਕਲਾਸ ਹੈ, ਦੂਜੀ ਹੈ, ਤੀਜੀ ਹੈ, ਚੌਥੀ ਹੈ, ਪੰਜਵੀਂ ਹੈ, ਇਸ ਤਰ੍ਹਾਂ ਗੁਰੂ ਨਾਨਕ ਦੇ ਘਰ ਦੀਆਂ ਵੀ ਕਲਾਸਾਂ ਨੇ। ਅਤੇ ਕੋਈ ਸਾਡੇ 'ਚੋਂ ਅਜੇ ਪਹਿਲੀ 'ਚ, ਕੋਈ ਦੂਜੀ 'ਚ, ਕੋਈ ਤੀਜੀ 'ਚ, ਕੋਈ ਚੌਥੀ 'ਚ, ਫਿਰ ਕੋਈ ਕਬੀਰ ਵਰਗਾ ਡਬਲ ਐਮ ਏ 'ਚ ਪਹੁੰਚ ਜਾਂਦਾ, ਤੂੰ ਤੂੰ ਕਰਤਾ ਤੂੰ ਹੋਆ, ਉਹ ਡਬਲ ਐਮ ਏ ਇਹ ਨਵਾਂ ਪ੍ਰਕਰਨ ਮਹਾਰਾਜ ਜੀ ਸੇਵਾ ਲੈਣ। ਹਰ ਚੀਜ਼ ਦੀ ਆਪਣੀ ਆਪਣੀ ਪੌੜੀ ਹੈ। ਅੱਜ ਪਹਿਲੀ ਕਲਾਸ ਦਾ ਜ਼ਿਕਰ ਹੋਏਗਾ ਅਤੇ ਇਹ ਥੋੜ੍ਹਾ ਪਹਿਲੀ ਕਲਾਸ ਦਾ ਜ਼ਿਕਰ ਹੈ ਅਤੇ ਮੇਰਾ ਖਿਆਲ ਤਾਂ ਸਾਰਿਆਂ 'ਤੇ ਕਿਰਪਾ ਹੋਏਗੀ, ਪਰ ਚੱਲਣਾ ਇੱਥੋਂ ਹੀ ਪਏਗਾ ਤਾਂ ਹੀ ਪ੍ਰਕਰਨ ਪੂਰਾ। ਹਰ ਚੀਜ਼ ਦੀ ਅਵਸਥਾ ਹੈ, ਜਿਵੇਂ ਮਹਾਂਪੁਰਸ਼ ਕਹਿੰਦੇ ਸੀ, ਰੱਟਣਾ, ਜਪਣਾ, ਧਿਆਉਣਾ। ਵਾਹਿਗੁਰੂ ਵਾਹਿਗੁਰੂ ਰੱਟਣ ਦਾ ਆਪਣਾ ਮਹੱਤਵ ਹੈ, ਜਪਣ 'ਤੇ ਆ ਜਾਓ ਮਹੱਤਵ ਬਣ ਜਾਂਦਾ, ਧਿਆਉਣ 'ਤੇ ਆ ਜਾਓ ਮਹੱਤਵ ਹੋਰ ਬਣ ਜਾਂਦਾ। ਅੱਜ ਜਿਹੜੀ ਆਪਾਂ ਹੱਥੀਂ ਸੇਵਾ ਕਰਦੇ ਹਾਂ, ਇਹਦੀਆਂ ਵੀ ਅਲੱਗ ਅਲੱਗ ਕਲਾਸਾਂ ਨੇ। ਸੇਵਾ ਕਹਿਣੀ ਇਹਦਾ ਅਲੱਗ ਮਹੱਤਵ, ਸੇਵਾ ਕਰਨੀ ਇਹਦਾ ਅਲੱਗ ਮਹੱਤਵ। ਹੁਣ ਸੇਵਾ ਕਰਨੀ ਤੋਂ ਬਾਅਦ ਹੁੰਦਾ ਸੇਵਾ ਕਮਾਉਣੀ। ਆਖੋ ਸਤਨਾਮ। ਇਹ ਹਰ ਚੀਜ਼ ਦੀਆਂ ਕਲਾਸਾਂ। ਸੇਵਾ ਕਰਨੀ ਕਰਾਉਣ ਅਲੱਗ ਮਹੱਤਵ ਹੈ, ਆਪ ਕਰਨੀ ਅਲੱਗ ਮਹੱਤਵ ਹੈ, ਪਰ
ਸੇਵਾ ਕਰਨ ਤੋਂ ਬਾਅਦ ਇੱਕ ਅਵਸਥਾ ਸੇਵਾ ਕਮਾਉਣੀ, ਕਮਾਉਣ ਲੱਗ ਪਿਆ। ਇਤਨਾ ਹੀ ਜਿਹੜਾ ਅੰਮ੍ਰਿਤ ਤੇ ਕਲਗੀਆਂ ਵਾਲੇ ਦਾ ਇਹਦਾ ਵੀ ਪਿਆਰੀਆਂ ਪਿਆਰੀਆਂ ਸਟੇਜਾਂ ਨੇ। ਇੱਕ ਹੈ ਅੰਮ੍ਰਿਤ ਛਕਣਾ, ਇੱਕ ਹੈ ਅੰਮ੍ਰਿਤ ਧਾਰੀ ਨਿਧਾਰਨ ਕਰ ਲਿਆ, ਇੱਕ ਹੈ ਗਾਤਰਾ ਪਾਉਣਾ, ਇੱਕ ਹੈ ਗਾਤਰਾ ਧਾਰਨ ਕਰਨਾ। ਗੱਜ ਕੇ ਆਖੋ ਸਤਿਨਾਮ। ਹਾਂ, ਦਸਮ ਗ੍ਰੰਥ ਦੀ ਬਾਣੀ ਕਦੀ ਪੜ੍ਹੀਏ, ਕਹਿੰਦੇ ਗਾਤਰਾ ਪਾਉਣਾ ਹੋ ਰਹੇ, ਧਾਰਨ ਕਰਨਾ ਹੋ ਰਹੇ, ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਤਾਰੀਆਂ। ਗੁਰੂ ਗੋਬਿੰਦ ਸਿੰਘ ਕਹਿੰਦੇ ਮੇਰੀ ਕਿਰਪਾਨ ਪਾਈ ਨਾ, ਧਾਰਨ ਕਰੀ ਤੇਰੇ ਕਰੋੜਾਂ ਪਾਪ ਮੈਂ ਆਪਣੀ ਝੋਲੀ 'ਚ ਪਾ ਲਾ। ਮਤਲਬ ਹਰ ਚੀਜ਼ ਦੀ ਅਵਸਥਾ ਪਿਆਰ ਹੈ ਕਲਾਸਾਂ ਦੇ। ਅਤੇ ਇੱਕ ਬੇਨਤੀ ਹੈ ਵੀ ਇਹ ਸ਼ਬਦ ਕਿਉਂ ਚੁਣਿਆ, ਵੀ ਇਹਦੇ 'ਚ ਨਾ ਹੀ ਕਿਤੇ ਅਰਦਾਸ ਹੁੰਦੀ ਹੈ ਜਦੋਂ ਤੁਸੀਂ ਸਾਰੇ ਬੋਲੋਗੇ ਨਾ, ਕਰ ਕਿਰਪਾ ਪ੍ਰਭ ਵੀ ਮੈਨੂੰ ਸੰਗਤ ਮਿਲੋ, ਮੈਂ ਅਗਲੀ ਕਲਾਸ 'ਚ ਜਾਂ। ਕਿਉਂਕਿ ਇਹ ਸਾਰੀ ਸੰਗਤ, ਜੇ ਕੋਈ ਤੁਹਾਡੇ 'ਚੋਂ ਪਹਿਲੀ ਕਲਾਸ 'ਚ, ਅਸੀਂ ਉਹਦੇ ਵੀ ਚਰਨ ਧੋ ਕੇ ਪੀਂਦੇ ਹਾਂ। ਪਰ ਇੱਕ ਗੱਲ ਜ਼ਰੂਰ ਆਪਾਂ ਮਾਇੰਡ 'ਚ ਰੱਖਣੀ ਹੈ ਕਿ ਤੁਹਾਡਾ ਬੱਚਾ ਹੋਵੇ 11 ਸਾਲਾਂ ਦਾ, ਅਤੇ 3-4 ਸਾਲਾਂ ਤੋਂ ਅਗਲੀ ਕਲਾਸ ਟੱਪੇ ਹੀ ਨਾ। ਗੱਜ ਕੇ ਆਖੋ ਸਤਿਨਾਮ। ਦੁਨਿਆਵੀ ਸਕੂਲ ਵਿੱਚ ਤੁਹਾਡਾ ਬੱਚਾ ਮੰਨ ਲਓ ਹੁਣ ਦੂਜੀ ਤੋਂ ਤੀਜੀ ਜਾਵੇ ਹੀ ਨਾ, ਅਗਲੇ ਸਾਲ ਫਿਰ ਦੂਜੀ, ਅਗਲੇ ਸਾਲ ਫਿਰ ਦੂਜੀ। ਹਰ ਮਾਂ ਬਾਪ ਦਾ ਹਿਰਦਾ ਦੁਖਦਾ ਕਿ ਮੇਰਾ ਬੱਚਾ ਇੰਨੇ ਸਾਲ ਹੋ ਗਏ ਅਗਲੀ ਕਲਾਸ 'ਚ ਹੀ ਨਹੀਂ ਜਾ ਰਿਹਾ। ਇਸ ਕਰਕੇ ਇਸ ਪੰਕਤੀ ਵੇਲੇ ਜਾਂ ਵਿੱਚ ਕਿਤੇ ਕਿਤੇ ਅਸੀਂ ਬੋਲਾਂਗੇ, ਗੁਰੂ ਬੁਲਾਏਗਾ ਕਦ ਨਾਨਕ ਆਵੇ, ਆਹ ਪੰਕਤੀ ਨਾਲ ਚੋਣ ਹੋਈ ਹੈ। ਕਿਤੇ ਕਿਤੇ ਇਹ ਵੀ ਪੰਕਤੀ ਦੇ ਵਿੱਚ ਮੰਗਿਆ ਜਾਏਗਾ, ਬਾਬਾ ਜੀ ਅਗਲੀ ਕਲਾਸ ਦੀ ਵਾਰੀ ਮੇਰੀ ਕਦੋਂ ਹੈ। ਜਿਵੇਂ ਸਾਡਾ ਬੱਚਾ 5-4 ਸਾਲ ਤੋਂ ਇੱਕੋ ਕਲਾਸ 'ਚ ਰਹੇ, ਅਗਲੀ ਟੱਪੇ ਹੀ ਨਾ, ਮਾਂ ਦਾ ਵੀ ਹਿਰਦਾ ਦੁਖਦਾ, ਪਿਤਾ ਦਾ ਵੀ ਦੁਖਦਾ, ਗੁਰੂ ਦਾ ਸਿੱਖ ਵੀ ਅਗਲੀ ਕਲਾਸ 'ਚ ਨਾ ਜਾਵੇ, ਕਿੰਨੇ ਕਿੰਨੇ ਸਾਲਾਂ ਤੋਂ ਇੱਕੋ ਕਲਾਸ 'ਚ ਬੈਠਾ ਰਹੇ ਅਤੇ ਗੁਰੂ ਨਾਨਕ ਦਾ ਵੀ ਹਿਰਦਾ ਦੁਖਦਾ, ਜਾ ਹੀ ਨਹੀਂ ਰਿਹਾ। ਆਖੋ ਸਤਿਨਾਮ। ਔਰ ਇਹ ਜਿਹੜਾ ਦਾਸ ਨੇ ਬੇਨਤੀ ਕੀਤੀ ਨਾ, ਵੀ ਅਗਲੀਆਂ ਕਲਾਸਾਂ ਮਿਲਣਗੀਆਂ ਸੰਗਤ ਵਿੱਚ, ਸੰਗਤ ਕਰਨ ਨਾਲ, ਸੰਗਤ ਕਿਤਾਬਾਂ ਰਾਹੀਂ ਕਰੋ, ਸੀਡੀਆਂ ਰਾਹੀਂ, ਇਸ ਤਰ੍ਹਾਂ ਕਰੋ। ਮਹਾਂਪੁਰਸ਼ਾਂ ਦੇ ਬੱਚਿਆਂ, ਮਹਾਂਪੁਰਸ਼ਾਂ ਦੀ ਸੰਗਤ, ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਵਾਲਿਆਂ ਦੀ। ਔਰ ਇਸ ਜ਼ਿਕਰ ਨੂੰ ਗੁਰੂ ਅਰਜਨ ਦੇਵ ਜੀ ਨੇ ਵੀ ਪ੍ਰਤੱਖ ਕੀਤਾ, ਕਹਿੰਦੇ ਬਿਸਰ ਗਈ ਸਭ ਤਾਤ ਪਰਾਈ। ਮਹਾਰਾਜ ਇਹ ਕਲਾਸ ਕਿਵੇਂ ਮਿਲ ਗਈ, ਇੱਥੇ ਪਹੁੰਚ ਗਏ, ਪਰਾਈ ਪਰਾਇਆ ਬੁਰਾ ਮੰਗਣਾ ਖਤਮ ਹੋ ਗਿਆ। ਅਤੇ ਉਸ ਵੇਲੇ ਗੁਰੂ ਅਰਜਨ ਦੇਵ ਜੀ ਨੇ ਕੀਤਾ ਜ਼ਿਕਰ, ਇਹ ਕਲਾਸ ਮੈਨੂੰ, ਉਹ ਤਾਂ ਪੂਰਾ ਹੀ ਸੀ ਸਾਨੂੰ ਸਮਝਾਇਆ, ਇਹ ਕਲਾਸ ਕਿਵੇਂ ਮਿਲੀ, ਕਹਿੰਦੇ ਬਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ ਮੋਹੇ ਭਾਈ। ਆਖੋ ਸਤਿਨਾਮ। ਆ ਸਕੂਲ 'ਚ ਆਣ ਕੇ ਤੋ ਆਓ, ਇਹ ਹਰ ਚੀਜ਼ ਦੀ ਆਪਣੀ ਆਪਣੀ ਅਵਸਥਾ ਪੌੜੀ ਹੈ, ਰੱਟਣਾ ਜਪਣਾ ਧਿਆਉਣਾ, ਸੇਵਾ ਕਰਨੀ, ਸੇਵਾ ਕਹਿਣੀ, ਸੇਵਾ ਕਮਾਉਣੀ, ਅੰਮ੍ਰਿਤ ਛਕਣਾ, ਅੰਮ੍ਰਿਤ ਧਾਰੀ ਹੋਣਾ, ਕਿਰਪਾਨ ਪਾਣੀ ਕਿਰਪਾਨ ਧਾਰੀ ਹੋਣਾ। ਅਤੇ ਆਓ ਗੁਰੂ ਨਾਨਕ ਦੇ ਘਰ ਦੀਆਂ ਕਲਾਸਾਂ ਦਾ ਪ੍ਰਕਰਨ ਮਹਾਰਾਜ ਇਹ ਨਵਾਂ ਅੱਜ ਸ਼ੁਰੂ ਕਰਾ ਰਿਹਾ।
ਤੇ ਗੁਰੂ ਨਾਨਕ ਦੇ ਘਰ ਦੀ ਪਹਿਲੀ ਕਲਾਸ ਸਿਰ ਤੇ ਹੱਥ ਰੱਖ ਕੇ ਸੇਵਾ ਲੈਣਾ। ਇੱਕ ਵਾਰੀ ਪੰਕਤੀ ਪੜੋ ਪਿਆਰ ਨਾਲ ਜੀ। ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਕਰ ਫਿਰ ਦੇਖਾਂ ਜਾਂ ਫਿਰ ਦੇਖਾਂ ਤਾਂ ਮੇਰਾ ਅੱਲੋ ਵੇਲੀ, ਅੱਲੋ ਵੇਲੀ, ਅੱਲੋ ਵੇਲੀ, ਕਰ ਕਿਰਪਾ ਪ੍ਰਭ ਸਾਧ ਸੰਗ ਸਾਰੇ। ਕਰ ਕਿਰਪਾ ਮੇਲੀ, ਕਰ ਕਿਰਪਾ ਸਾਰੇ ਗੱਜਿਆ ਕਰੋ ਸਤਿਗੁਰੂ ਜੀ। ਗੁਰੂ ਨਾਨਕ ਦੇ ਘਰ ਦੀ ਪਹਿਲੀ ਕਲਾਸ, ਵੈਸੇ ਸਾਰਿਆਂ 'ਤੇ ਕਿਰਪਾ ਹੋਏਗੀ, ਉਹ ਪਹਿਲੀ ਹੈ। ਜਿਉਂ ਜਿਉਂ ਅਗਲੀ ਕਲਾਸਾਂ 'ਚ ਫਿਰ ਹੋ ਸਕਦਾ ਹੈ ਗਿਣਤੀ ਘਟਦੀ ਜਾਏ। ਗੁਰੂ ਨਾਨਕ ਦੇ ਘਰ ਦੀ ਪਹਿਲੀ ਕਲਾਸ, ਪਹਿਲੀ ਕਲਾਸ ਗੁਰੂ ਨਾਨਕ ਦੇ ਘਰ ਦੀ ਪਹਿਲੀ ਕਲਾਸ, ਗੁਰਬਾਣੀ ਪੜ੍ਹਨ ਦੇ ਲਈ ਉੱਦਮ ਕਰਨਾ। ਗੱਜ ਕੇ ਆਖੋ ਸਤਨਾਮ। ਬਹੁਤ ਧਿਆਨ ਦੇਣਾ, ਤੁਸੀਂ ਗੁਰਬਾਣੀ ਪੜ੍ਹੋ, ਤੁਹਾਡੇ ਕੰਨ ਸੁਣਨ, ਭਾਵੇਂ ਅਜੇ ਉੱਥੇ ਨਹੀਂ ਪਹੁੰਚੇ, ਜੋ ਗੁਰਬਾਣੀ ਪੜ੍ਹ ਰਹੇ ਹੋ ਉਹਨੂੰ ਮੰਨੀਏ, ਅਜੇ ਉੱਥੇ ਨਹੀਂ। ਇਹ ਸਟਾਰਟਿੰਗ ਪਹਿਲੀ ਕਲਾਸ ਗੁਰਬਾਣੀ ਪੜ੍ਹਨ ਦਾ ਹੀ ਉੱਦਮ ਕਰਨਾ। ਆਖੋ ਸਤਨਾਮ। ਪੜ੍ਹਨ ਦਾ ਹੀ ਇੱਕ ਮਹਾਂਪੁਰਸ਼ਾਂ ਦਾ ਬੜਾ ਪਿਆਰਾ ਬਚਨ ਹੈ, ਹੋ ਸਕੇ ਦਿਲ ਦੀ ਡੈਰੀ 'ਤੇ ਲਿਖ ਲੈਣਾ। ਇਹ ਮਹਾਂਪੁਰਸ਼ਾਂ ਦਾ ਬਚਨ ਹੈ, ਕਹਿੰਦੇ ਗੁਰਬਾਣੀ ਗੰਦੇ ਪਲੀਤ ਮਨਾਂ ਲਈ ਸਾਬਣ ਹੈ। ਆਖੋ ਸਤਨਾਮ। ਬਹੁਤ ਧਿਆਨ। ਪਲੀਤ ਲੱਲਾ ਆਇਆ, ਪਨੀਤ ਨਹੀਂ। ਗੁਰਬਾਣੀ ਗੰਦੇ ਪਲੀਤ ਮਨਾਂ ਲਈ ਸਾਬਣ ਹੈ ਅਤੇ ਰੋਗੀ ਮਨਾਂ ਲਈ ਗੁਰਬਾਣੀ ਦਵਾਈ ਹੈ। ਇਹ ਮਹਾਂਪੁਰਸ਼ਾਂ ਦਾ ਬਚਨ। ਗੁਰਬਾਣੀ ਗੰਦੇ ਪਲੀਤ ਮਨਾਂ ਲਈ ਸਾਬਣ ਹੈ ਅਤੇ ਰੋਗੀ ਮਨਾਂ ਲਈ ਦਵਾਈ ਹੈ। ਮਨ ਟਿਕੇ ਨਾ ਟਿਕੇ, ਗੁਰਬਾਣੀ ਪੜ੍ਹਨ ਦਾ ਉਦਮ ਨਾ ਛੱਡੋ, ਇੱਕ ਦਿਨ ਪੜ੍ਹਦੇ ਪੜ੍ਹਦੇ ਰਸ ਆ ਹੀ ਜਾਏ। ਆਖੋ ਸਤਨਾਮ। ਭਾਵੇਂ ਪਹਿਲੀ ਕਲਾਸ, ਮਨ ਨਹੀਂ ਜੁੜ ਰਿਹਾ, ਪੜ੍ਹਦਾ ਪਿਆ ਪਹਿਲੀ ਕਲਾਸ। ਗੁਰਬਾਣੀ ਪੜ੍ਹਨ ਲਈ ਸਿਰਫ ਉਦਮ ਕਰ, ਔਰ ਇਹ ਨਾ ਸਮਝਣਾ ਵੀ ਇਹ ਕੋਈ ਪਹਿਲੀ ਕਲਾਸ ਗੁਰਕਬਾਲ ਸਿੰਘ ਦੱਸ ਰਿਹਾ, ਨਹੀਂ। ਤੁਹਾਡੇ ਪਿਤਾ ਗੁਰੂ ਨਾਨਕ ਮਹਾਰਾਜ ਨੇ ਗੁਰੂ ਅੰਗਦ ਦੇਵ ਜੀ ਨੂੰ ਜਦੋਂ ਗੁਰਗੱਦੀ ਜ਼ਿੰਮੇਵਾਰੀ ਸੌਂਪੀ, ਉਸ ਵੇਲੇ ਵੀ ਇਹ ਜਿਹੜੀ ਪਹਿਲੀ ਕਲਾਸ ਹੈ ਨਾ, ਇਹਦਾ ਉਪਦੇਸ਼ ਦਿੱਤਾ ਕਿ ਗੁਰੂ ਨਾਨਕ ਮਹਾਰਾਜ ਨੇ ਗੁਰੂ ਅੰਗਦ ਸਾਹਿਬ ਨੂੰ ਕਿਹਾ ਕਿ ਅੱਜ ਤੋਂ ਬਾਅਦ ਜਿਹੜਾ ਵੀ ਸਿੱਖ ਤੁਹਾਡੇ ਕੋਲੋਂ ਸਿੱਖੀ ਲੈਣ ਆਵੇ, ਉਹਨੂੰ ਪਹਿਲੀ ਕਲਾਸ ਵਿੱਚ ਬਿਠਾ ਕੇ ਤੋਰਨਾ ਹੈ।
ਉਹ ਸੁਣਿਓ ਜੀ ਪੰਕਤੀਆਂ ਸੂਰਜ ਪ੍ਰਕਾਸ਼ ਦੀਆਂ। ਸ੍ਰੀ ਮੁਖ ਤੇ ਮੈਂ ਮਾਂ ਪੁੰਨ ਭਾਖੀ, ਸ੍ਰੀ ਮੁਖ ਤੇ ਮੈਂ ਮਾਂ ਪੁੰਨ ਭਾਖੀ, ਸ੍ਰੀ ਮੁਖ ਤੇ ਮੈਂ